ब्रिटिश लेलैंड इंग्लैंड की कंपनी है। ब्रिटिश लेलैंड उस वे बहुत बड़ी कंपनी सी, जिस तरह फोर्ड कंपनी कह सकते हैं अपना जी। दो की कंपनी होंगी, एक हिलमन हंटर कंपनी होंगी सी, हिलमन जी। ये तीन ही कंपनी, इन्होंने तकरीबन 20-25 डिफरेंट ब्रांड ने इन्हों जी, जेडे कि उस दिन चाह कार मॉरिस माइनर सारे तो फेवरेट कार होंगी सी जी। हाँ जी, सत श्री अकाल जी सारू। अज बहुत कीमती चीज़ विखाई है तहानू, अपने को कार हैगी मॉरिस माइनर 1951 मॉडल, तो खन्ने के साढ़े ना हरमीत औजला साहब हो गए। सर सत श्री अकाल जी। सत श्री अकाल, ठीक ठाक हो जी? हाँ जी बिल्कुल जी, बहुत गल है, धन्यवाद मेहरबानी। गल हैगी जी, जमाना है गया बदल गया बड़ा, मर्सडी भी थोड़े को खड़ी आते होर भी गड्डियाँ, तो पर मैनू ओ लगता भी जिमें थोड़े सब तो दिल के नेड़े आ होंगी है, पहले तो कारण दस दौ। एक कारण, एक पसंद कह सकते आप जी, जी कि मेरी उम्र के नाल भी जुड़ी हुई है जी, और मेरे बैकग्राउंड के नाल भी जुड़ी हुई है, क्योंकि जब तो मैं इस चीज़ों के बीच पिया तो वो पुरानी चीज़ें ही होंदिया सी। अजकल तो नवी टेक्नोलॉजी इन्ना ज़्यादा एडवांस हो गई जी, उहदे नाल तो मेरा ख्याल आ मेरी उम्र के बंदियां नूं उहदे नाल रखना भी मुश्किल आ, क्योंकि बीते हुआ जमाना हमेशा चंगा लगता वा, है ना। हाँ जी बिल्कुल, है ना, वो चंग पुरानी यादा थोड़े दोस्त थोड़िया चीज़ा, हाँ जी, वो हमेशा चंगी लगदियाँ कारण, है ना। तो एक ये गल भी कंपनी कि आ जाती है, ये कंपनी जी मॉरिस माइनर जी, ये ब्रिटिश लेलैंड इंग्लैंड की कंपनी है। ब्रिटिश लेलैंड उस वे बहुत बड़ी कंपनी सी, जिस तरह फोर्ड कंपनी कह सकते हैं अपना जी। दो की कंपनी होंगी, एक हिलमन हंटर कंपनी होंगी सी, हिलमन जी। ये तीन ही कंपनी, इन्होंने तकरीबन 20-25 डिफरेंट ब्रांड ने इन्हों जी, जिहड़े कि उस दिन चाह कार मॉरिस माइनर सारे तो फेवरेट कार होंदी सी जी 1951 दे विच, और इस तो बाद इन्होंने फिर अपग्रेड करके जी अपनी कढ़ी सी इन्होंने ऑस्टिन 1100 जी। सो बहुत वक्खरियां वक्खरियां कारां इन्होंने बनाईयां ने, लेकिन ये कारां इंडिया दे विच जदे बंद हो गईयां सी इंग्लैंड दे विच जी, फिर ये इंडिया लै आए सी, इहदे बेस दे उत्ते एंबैसडर कार बनी सी। अच्छा, इहनूं देख के बनी, ये बेस के उत्ते बनी सी एंबैसडर कार सारी। वड्डी गल आ, मान लो कि 70 साल के नेड़े ही हो गया समा इहनूं। हाँ जी बिल्कुल, 70 साल हो गया, 51 मन्नी है तो 69-70 दे नेड़े दा बनदा। हाँ जी हाँ जी, ते बहुत पुरानी आह चीज़ां मैनूं बहुत प्यारियां लगियां जी। ये ओरिजिनल ही है जां किवें आ इह? साइड व्यू मेरा ने जी, ओरिजिनल ने। अच्छा, शीशा अपने तो इतने मेरा ख्याल अच्कल नवे शीशे वरतते ही सारे मोड़े ही होंगे जी। ये दिन च भी तुम देख लो भी उत्थे शीशे की वरतों होंगी सी जी, ताकि अपन साइड तो पता लग सके कोई गड्डी आ रही है जां जा रही है। ये इंग्लैंड मेड है ना जी? ये मेड इन इंग्लैंड है। हाँ जी, तो पुराने घूमता है या कि बंद कदों हो गई होनियां? बंद मेरा ख्याल है 1960 दे। अच्छा, पहलियां जी बंद हो गई? हाँ जी हाँ जी, पहलियां जी बंद हो गई। हाँ जी हाँ जी बिल्कुल। ये किसी समय बड़े बड़े अंग्रेजों के भी सुपने होंगे होंगे भाई आप लाल जे रंग की आ गड्डी लेनी है। हाँ जी, कलर तो वखरे वखरे चलते रहते, हर एक दे अपनी परसनल चॉइस है जी। सो बड़ा फेवरेट कलर है, बड़ा प्यारा कलर है। दूजी गल ये भी तुम भाषा बहुत फिट बोलते हो, गल मैं दस दें भी इंग्लैंड तो आए ने उन्होंने वेलों चाहे जिन्होंने वेलों उन्होंने देशों लोग बहुत घट जाते 67-71 की गल नेड़े तेड़े की गल आ, तो तुहाडा ये चीज़ों नाल जुड़ना वो पिंड आना खन्ने के इतने एरिए आना ये किवें फिर सू? क्योंकि पहली बार जब असं 71 के गए से जी, और 71 तो मैं पहला 18 साल बाद वापस आया से जी। उस वे मेरे साथी क्लास फैलो सारे जो भी सी उन्होंने मैं भुल चुका है, क्योंकि वह बड़े हो गए सी, और जो मेरे एज भी से बिल्कुल ही मेरे नालों बहुत ज़्यादा एज लगते। सो वो पुरानी चीज़ों जुड़े होने करके, क्योंकि साढ़े को उस वेले एक DD14 ट्रैक्टर होंगे जो असी नवा लिया 1965 जी, वो मैं 10 साल दे जब मैं पहली बार चलाया से मैं सारी ड्राइविंग उस तो सीखी सी जी। सो वो बड़ी चाहत रही सी, मैं अपने चाचे नाल गलबात करता रहा कि वो आप DD14 किनू बेचिया से अज मिल सकता जी, असी बड़ी खोज की पर नहीं पता लग्या, हो सकता डिस्पोज कर दिता गया होगा जी, क्योंकि बहुत पुराने ने बिल्कुल। सो ये शौक है पुरानी चीज़ों का नवे जमाने के, क्योंकि उस बैकग्राउंड का मैनू पता जिथों मैं आया वो शौक है। सो अजकल के बच्चों ये दसना बहुत मुश्किल है कि वह की सी, क्योंकि उन्होंने जमाना देखा नहीं, लेकिन
पिछले हफ्ते असी इस तरह ट्रैक्टर तिने असी पिंड लै गए खेती बाही जी, उत्थे बड़े पिंड के बच्चे देखने आए और बड़े खुश होए जी। उन्होंने भी सारे ने इंटरव्यू दिखा कि असी ये चीज़ा तो देखी नहीं पहला ये कि ट्रैक्टर जी। दर्शकों मैं दस दया सर हूँ को डीटी 14 भी 11 बाइलर्स वो ट्रैक्टर वो भी है जर्मन वगैरह के सॉरी रशियन रशियन हाँ जी। तो उन्होंने बारे आप अलग एपीसोड बनावे वो भी आप दर्शकों को इंप्रूव करा तो फिलहाल आप गड्डी वाले पास आईए हाँ जी। तो हम जो समान वगैरह की दिक्कत हो जाती है कई बार भी समान कितों लगे किमें फिर हल करते हो ये समान का मेरे को मैंने एक बेनीफिट है क्योंकि मैं इंग्लैंड रहन करके आने जाने की कोई मुश्किल नहीं उतों बड़ी आसानी ये पेके पिंड रेंदे करके हाँ जी हाँ जी ये पेके पिंड रेंदे करके सो ये सारा समान उतों तकरीबन मिल जाता उतों मिले आने जी ना गल बने हाँ जी जो ना गल बने तो लै आने पर बाकी मैं इंडिया के कोई मुश्किल नहीं लगती क्योंकि साढ़े मकैनिक इन्ने ज्यादा बैठे बैठे आ जी इन्नी ज्यादा उन्होंने कुछ स्किल आ हर एक चीज़ मॉडिफाई कर देंगे नवा भी बना देंगे वड्डी गल आ भी साढ़े कारीगर की सिफत की इतों वाले की ये तो आम एन आर आई ज्यादातर कह नहीं भाई उ वधिया होंगे वा नहीं जो देखो जो चीज़ वधिया आप वधिया कहेंगे जो घटिया घटिया कहेंगे चंगी गल लगी तुम अपने इंडिया के कारीगर सराहा बहुत माण वाली गल आते इधर माड़ा खुल के देखिए गोपी भर नेड़े करके दिखायो माड़ा जब बिचों भी देखिए रेडियो का सुविधा भी होंगी सी हाँ जी ये रेडियो का जी ये उदों चलता से रेडियो का एरियल आ चलता सी मेरा ख्याल नहीं नहीं चलता सी अच्छा हाँ जी तो आज गुप्पी माड़ा जहाँ अंदर दिख दिखा दिए आप किन्ने गेयर गूर होंगे जी ये ये चार गेयर ने जी चार गेयर ने हाँ जी बहुत कुल पतला जहा स्टीयरिंग बड़ा पतला जहा स्टीयरिंग देखो और बड़ा ही हार्ड है और लोहे का ही पीस है लोहे का रंग किया हुआ हारने स्पीडोमीटर फ्यूल गेज आ फ्यूल होगी गेज हाँ जी उधर एम्प दी आ गई हाँ एम्प दी होगी हाँ फ्यूल वाली आ सी नहीं आ हाँ जी मेरे ख्याल बाद दे विच लाई ओरिजिनल आ ओरिजिनल आ वा हाँ जी ये ओरिजिनल है फ्यूल दी हुण दूजी बाद च हाँ जी हुण नवीं लाती ते मैं दिखा दी मैं क्लच ब्रेक उही माड़ियां माड़ियां गुल्लियां जीयां हैं हाँ जी हाँ जी अरे रेस है ना बिल्कुल पैडल काफी क्लोज ने हाँ जी मगरों भी दिखा दे टू डोर आ एक होर दस दी सीक्रेट है टू डोर है जी हुण बंदा सोचता भी पिछे किवें पढ़ना जी जी हाँ जी वो सवाल वड्डा हाँ जी वड्डा सवाल है सो ये फिर पिछे पढ़ने लई अच्छा इहनूं ड्राइवर उतरना पैंदा इत्थों दी एंट्री कर सकदे हां इत्थों दी एंट्री कर सकदे हो और तुहाडे वल भी सेम ही है इधरों हां इधरले पासे बैठ सकदे हो सो इस तरह आपां इहनूं पिछे करता बिल्कुल लो ओ थार वाला काम ही आ जिवें नवीं थार च बैंदे आ सो ये खास बच्चों लई बड़ी सेफ्टी आ हाँ जी अगर तुसी बच्चे पिछे बिठाने बच्चों लिए बड़ी सेफ है वो डोर नहीं खोल सकते वो डोर नहीं खोल सकते निकल नहीं सकते हाँ जी ये वड्डी गल आ ते लोहा बहुत लगा जिवें बार विंडो बहुत भारी आ हाँ जी ये पुराने टाइम दे विच जो भी सीगा मैटल तो ही बनता सी सारा हाँ मैं कहना लोहा भी चंगा क्वालिटी का जंगाल नहीं घट लगता हाँ जी हाँ जी तो एक मैंने होर दसो जिवें हुण इंडिया दे विच 10 साल की गड्डी नहीं चला सकते हाँ जी उदों बाद कहिंदे भी ये सड़ दिओ हाँ जी तो उत्थे की पुरानियां एंटीक चीज़ा ने जो उन्होंने रखण का की कंसैप्ट है उत्थे उहदा तुसीं इंग्लैंड बाहर आप कोई भी पुरानी गड्डी रख सकते हैं लेकिन उहदी रोड वर्थीनैस होनी चाहिए आ वो आपां नूं पास करवानी पैंदी आ और वह सारी मेनटेनेंस करा के प्रॉपर वो पास होंदी आ पास करा के उहनूं आपां चला सकदे और 25 साल बाद उस गड्डी नूं क्लासिक कार का जां एंटीक कार का खिताब दे दिता जांदा जी और फिर उहदी जो रोड टैक्स है वह खत्म कर दिता जांदा और जो उहदी इंश्योरेंस है वह भी घट हो जाती है वो क्लासिक कार दे विच आ जांदी है हुण जिवें तुसीं आम सधारण कारां चलाउंदे हो उत्थे हाँ जी ਹੁਣ ਉਹਦੀ ਉਹ ਹੈਲਥ ਨਹੀਂ ਦੇਖਦੇ ਆ ਮੀਨ ਜੀ ਹੈਲਥ ਸਹੀ ਹੈ ਤਾਂ ਤੁਸੀਂ ਲੌਂਗ ਟਾਈਮ ਚਲਾ ਸਕਦੇ ਹੋ ਉਹ ਜਾਂ ਕੋਈ ਲਿਮਿਟ ਟਾਈਮ ਪੀਰੀਅਡ ਆ ਨਵੀਂ ਕਾਰ ਆਪਾਂ ਲੈਨੇ ਆ 3 ਸਾਲ ਉਹਦੀ ਕੋਈ ਜਿਸ ਤਰ੍ਹਾਂ ਇੱਥੇ ਤੁਸੀਂ ਪੋਲੂਸ਼ਨ ਚੈੱਕ ਕਰਨੇ ਦਾ ਕੋਈ ਪੋਲੂਸ਼ਨ ਚੈੱਕ ਨਹੀਂ ਜੀ 3 ਸਾਲ ਬਾਅਦ ਹਰ ਇੱਕ ਸਾਲ ਉੱਥੇ MOT ਹੁੰਦੀ ਆ ਗੱਡੀ ਦੀ ਜੀ 12 ਮਹੀਨੇ ਲਈ ਹੁੰਦੀ ਆ ਉਹ MOT ਦੇ ਵਿੱਚ ਉਹ ਮੋਟਰ ਦਾ ਓਵਰਹੌਲ ਚੈੱਕ ਕੀਤਾ ਜਾਂਦਾ ਉਹਦੀ ਬਾਡੀ ਲਾਈਟਾਂ ਉਹਦੇ ਬ੍ਰੇਕਸ ਉਹਦੀ ਥੱਲੇ ਚਾਸੀ ਉਹਦੇ ਟਾਇਰ ਇਹ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ ਹੌਰਨ ਸਟੇਅਰਿੰਗ ਅਸੈਸਮੈਂਟ ਕਰਦੇ ਪਲੇ ਕਿੰਨੀ ਕਿ ਹਾਂਜੀ ਵਾਈਪਰਸ ਸਾਰਾ ਕੁਝ ਚੈੱਕ ਕੀਤਾ ਜਾਂਦਾ ਜੀ ਉਹ ਚੈੱਕ ਕਰਕੇ ਫਿਰ ਗੱਡੀ ਤੁਹਾਨੂੰ ਪਾਸ ਕੀਤੀ ਜਾਂਦੀ ਔਰ ਅੱਜ ਕੱਲ੍ਹ ਉਹਦੇ ਨਾਲ ਹੀ ਪੋਲੂਸ਼ਨ ਚੈੱਕ ਕੀਤਾ ਜਾਂਦਾ ਜੀ ਉਹ ਫਿਰ ਤੁਹਾਨੂੰ 12 ਮਹੀਨੇ ਦਾ ਸਰਟੀਫਿਕੇਟ ਮਿਲ ਜਾਂਦਾ ਔਰ ਤੁਸੀਂ ਗੱਡੀ ਰੋਡ 'ਤੇ ਚਲਾ ਸਕਦੇ ਹੋ ਔਰ ਅੱਜ ਕੱਲ੍ਹ ਉਹਨਾਂ ਨੇ ਸਾਰਾ ਕੁਝ ਹੀ ਤੁਹਾਡੀ ਨੰਬਰ ਪਲੇਟ ਦੇ ਨਾਲ ਹੀ ਅਟੈਚ ਕਰਤਾ ਜੀ ਗੱਡੀ ਦੀ ਇੰਸ਼ੋਰੈਂਸ ਗੱਡੀ ਦੀ MOT ਗੱਡੀ ਦਾ ਰੋਡ ਟੈਕਸ ਜੀ
ਔਰ ਕੋਈ ਵੀ ਡਾਕੂਮੈਂਟ ਤੁਹਾਨੂੰ ਗੱਡੀ ਦੇ ਵਿੱਚ ਰੱਖਣ ਦੀ ਲੋੜ ਨਹੀਂ। ਬਸ ਉਹਨਾਂ ਨੇ ਆਪੇ ਆਨਲਾਈਨ ਹੀ ਸਾਰਾ ਕੁਝ ਉਹਨਾਂ ਨੇ ਪਲੇਟ ਦੇ ਵਿੱਚ ਹੀ ਔਰ ਇਹ ਪਹਿਲਾਂ ਤੋਂ ਹੀ ਹੈ ਨਹੀਂਗਾ ਇੰਗਲੈਂਡ ਦੇ ਵਿੱਚ। ਈਵਨ ਤੁਸੀਂ ਆਪਣਾ ਲਾਇਸੈਂਸ ਵੀ ਜੇਬ ਦੇ ਵਿੱਚ ਨਹੀਂ ਹੈ ਤੇ ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਹੈ ਨਹੀਂ ਜੀ। ਉਹ ਤੁਹਾਨੂੰ ਟਿਕਟ ਦੇ ਦਿੰਦੇ ਆ ਕਿ ਆ ਲਓ 5 ਦਿਨਾਂ 'ਚ ਕਿਹੜੇ ਪੁਲਿਸ ਸਟੇਸ਼ਨ ਦਿਖਾਉਣਾ ਦਿਖਾ ਦਿਓ ਉੱਥੇ ਕਰ ਦਿਓ ਹੈ ਨਾ। ਹਾਂਜੀ ਅਗਰ ਨਾ ਹੋਏ ਤੇ ਫਿਰ ਉਹ ਜਿਹੜੇ ਉਹਨਾਂ ਦਾ ਚਲਾਉਣ ਦਾ ਪ੍ਰੋਸੈਸ ਜੋ ਪ੍ਰੋਸੈਸ ਉਹ ਹੋ ਜਾਊਗਾ ਉਹ ਹੋ ਜਾਏਗਾ। ਹਾਂਜੀ ਤੇ ਆ ਵੀ ਨਾਲ ਦੀ ਆ ਜੀ। ਹਾਂਜੀ ਇਹ ਵੀ ਇਹ ਮੇਰਾ ਖਿਆਲ ਆ ਨਾਲ ਦਾ ਨਹੀਂ ਜੀ ਇਹ ਆਪਾਂ ਜੇ ਦੇਖੀਏ ਤਾਂ ਸ਼ਾਇਦ ਬਾਅਦ ਦੇ ਵਿੱਚ ਲਾਇਆ ਹੋਇਆ ਇਹ ਮਿਰਰ ਬਾਅਦ ਚ ਹੈ। ਹਾਂਜੀ ਇਹ ਮੇਰਾ ਬਾਅਦ ਚ ਲਾਇਆ ਹੋਇਆ ਜੀ ਇਹਦੇ ਉਹ ਹੈ ਨਹੀਂਗਾ ਉਹ ਵਾਈਪਰ ਇਹ ਵਾਈਪਰ ਹੈ ਨਹੀਂਗੇ ਜੀ ਇਹਦੇ ਵਾਈਪਰ ਮਿਸਿੰਗ ਨੇ ਮਿਸਿੰਗ ਨੇ ਉਹ ਫਿਰ ਵੀ ਇੰਗਲੈਂਡ ਤੋਂ ਲਿਆਏ ਉਹ ਫਿਰ ਉਹ ਇਹ ਕਿਉਂਕਿ ਇਹਦਾ ਵੀ ਇੱਕ ਮੈਂ ਹੋਰ ਰੀਜ਼ਨ ਦੱਸ ਦਿੰਦਾ ਜੀ ਕਿਉਂਕਿ ਜਦ ਅਸੀਂ ਛੋਟੇ ਹੁੰਦੇ ਸੀ ਜੀ ਤਾਂ ਅਸੀਂ ਦੇਖਦੇ ਹੁੰਦੇ ਸੀ ਜਦ ਅੰਬੈਸਡਰ ਕਾਰ ਹੁੰਦੀ ਸੀ ਜੀ ਤਾਂ ਟਾਕੀ ਦੇ ਵਿੱਚ ਹੱਥ ਕੱਢ ਕੇ ਸਾਫ਼ ਕਰ ਦਿੰਦੇ ਉਹਦੇ ਵੀ ਵਾਈਪਰ ਹੁੰਦਾ ਨਹੀਂ ਹੁੰਦਾ ਸੀ ਕਈਆਂ ਦੇ ਆਉਂਦਾ ਸੀ ਤਾਂ ਉਹ ਹੱਥ ਨਾਲ ਅੰਦਰੋਂ ਫੜ ਕੇ ਹਾਂਜੀ ਹੱਥ ਵਾਲੀ ਦਾਤਣ ਜੀ ਲੱਗੀ ਹੁੰਦੀ ਸੀ ਹਾਂਜੀ ਕਿਉਂਕਿ ਉਹ ਰਬੜ ਘਸ ਜਾਂਦੀ ਸੀ ਰਬੜ ਪਾਉਣ ਲਈ ਉਹਦੇ ਵਿੱਚ ਪੈਸੇ ਹੀ ਨਹੀਂ ਹੁੰਦੇ ਸੀ ਔਰ ਨਾ ਪਤਾ ਹੁੰਦਾ ਸੀ ਕਿੱਥੋਂ ਮਿਲੇਗੀ ਸਹੀ ਹੈ ਸੋ ਇਹਦੇ ਪਾਵਾਂਗੇ ਆਪਾਂ ਲੈ ਕੇ ਆਵਾਂਗੇ ਇਹ ਡੀਜ਼ਲ ਤੇ ਜਾਂ ਪੈਟਰੋਲ ਤੇ ਆ ਇਹ ਪੈਟਰੋਲ ਤੇ ਹੈ ਜੀ ਪੈਟਰੋਲ ਤੇ ਆ ਹਾਂਜੀ ਇਹ ਓਰੀਜਨਲੀ ਪੈਟਰੋਲ ਤੇ ਆ ਤੇ ਹੁਣ ਜਿਵੇਂ ਗੇੜਾ ਗੂੜਾ ਦਿੰਨੇ ਆ ਫਿਰ ਇੱਥੇ ਖੰਨੇ ਦੇ ਵਿੱਚ ਹਾਂਜੀ ਜ਼ਰੂਰ ਜੀਡੀ ਰੋਡ ਤੇ ਜ਼ਰੂਰ ਕੱਢੇ ਤੇ ਫਿਰ ਗੱਲ ਬਣਦੀ ਹੈ ਲੋਕ ਝਾਕਦੇ ਹੋਣਗੇ ਵਲ ਪੈਂਦੇ ਤੋਣਾ ਚ ਲੋਕ ਖੜ ਖੜ ਕੇ ਦੇਖਦੇ ਪਿੱਛੇ ਜਾਂਦੇ ਗੱਡੀਆਂ ਚ ਦੇਖਦੇ ਔਰ ਰੋਕ ਕੇ ਦੇਖਦੇ ਔਰ ਸਾਨੂੰ ਰੋਕਦੇ ਆ ਕਿ ਕਿਹੜੀ ਗੱਡੀ ਆ ਕਿੱਥੋਂ ਲਿਆਂਦੀ ਆ ਕਿਤੇ ਇਹ ਨਾ ਤੁਹਾਡੇ ਤੇ ਇੱਕ ਦਿਨ ਪੁਲਿਸ ਵਾਲੇ ਪਰਚਾ ਕਰਾ ਦੇਣ ਵੀ ਯਾਰ ਤੁਸੀਂ ਤਾਂ ਦੇਖ ਲੋਕ ਤੁਹਾਡੇ ਲਈ ਦੇਖਣ ਲੱਗ ਜਾਂਦੇ ਤਾਂ ਐਕਸੀਡੈਂਟ ਵੱਧ ਜਾਂਦੇ ਆ ਇਹ ਚਲੋ ਇੰਨਾ ਕਿਤੇ ਸ਼ੁਕਰਿਆ ਜੀ ਇੱਥੇ ਇੰਡੀਆ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਕੁਝ ਫਾਇਦਾ ਫਾਇਦਾ ਹਾਂਜੀ ਚਲਾ ਸਕਦੇ ਪੁਲਿਸ ਵਾਲੇ ਨਹੀਂ ਕੁਝ ਕਹਦੇ ਉਹਨਾਂ ਨੂੰ ਵੀ ਮੇਰਾ ਖਿਆਲ ਸਮਝਦੇ ਆ ਉਹਨਾਂ ਨੂੰ ਵੀ ਸਮਝਦੇ ਆ ਵੀ 5-10 ਕਿਲੋਮੀਟਰ ਤੇ ਜਾ ਰਹੇ ਆ ਜੀ ਸ਼ੌਂਕੀਏ ਕਿਹੜਾ ਦੇ ਰਹੇ ਆ ਬਿਲਕੁਲ ਠੀਕ ਚ ਆ ਗਈ ਬਾਕੀ ਹੁਣ ਪੁਲਿਸ ਦੇ ਵਿੱਚ ਵੀ ਬਹੁਤ ਸੁਧਾਰ ਹੈ ਜੀ ਇੱਥੋਂ ਦੀ ਪੁਲਿਸ ਬਹੁਤ ਉਹ ਸਮਝਦੇ ਆ ਵੀ ਹਾਂ ਯਾਰ ਐਂਟੀਕ ਜੀ ਜਾਏ ਵਿਰਾਸਤ ਆ ਹੈਰੀਟੇਜ ਆ ਔਰ ਪਰ ਅਸੀਂ ਤੁਹਾਡੇ ਇਸ ਟੀਵੀ ਚੈਨਲ ਦੇ ਥਰੂ ਮੈਂ ਭਗਵੰਤ ਮਾਨ ਨੂੰ ਇੱਕ ਜ਼ਰੂਰ ਅਪੀਲ ਕਰਾਂਗਾ ਜੀ ਕਿਉਂਕਿ ਜੋ ਵੀ ਇਹ ਪੁਰਾਣੀਆਂ ਗੱਡੀਆਂ ਟਰੈਕਟਰਸ ਜੋ ਵੀ ਹਨ ਇਹਨਾਂ ਸਾਰਿਆਂ ਦਾ ਟੈਕਸ ਲਓ ਜੀ ਪੰਜਾਬ ਸਰਕਾਰ ਨੂੰ ਟੈਕਸ ਜਾਵੇ ਜੀ ਔਰ ਉਹਨਾਂ ਨੂੰ ਸੜਕ ਤੇ ਚੱਲਣ ਲਈ ਵੈਲਿਡ ਕਰੋ ਹਾਂ ਉਹਦੀ ਹੈਲਥ ਚੈੱਕ ਕਰ ਲੈਣੀ ਹੈ ਨਾ ਨਹੀਂ ਉਹਦਾ ਸਾਰਾ ਕੁਝ ਚੈੱਕ ਕਰੋ ਪ੍ਰੋਪਰ ਚੈੱਕਅਪ ਕਰ ਦਿਓ ਉਹਦੀ ਇੱਕ ਲਿਸਟ ਬਣਾ ਦਿਓ ਕਿ ਸਾਨੂੰ ਆਹ ਚੈੱਕਅਪ ਚਾਹੀਦਾ ਇਹਦਾ ਇਹ ਕਰਾ ਕੇ ਗੱਡੀ ਪਾਸ ਕਰਾਓ ਟੈਕਸ ਪੇ ਕਰੋ ਉਹ 5 ਸਾਲ ਲਈ ਗੱਡੀ ਵੈਲਿਡ ਹੈ ਗਾਈਡਲਾਈਨ ਰੱਖ ਦੇਣ ਗਾਈਡਲਾਈਨ ਰੱਖ ਦੇਣ ਕਿਉਂਕਿ ਜਿਹਨਾਂ ਕੋਲ ਪੁਰਾਣੀਆਂ ਗੱਡੀਆਂ ਖੜੀਆਂ ਨੇ ਉਹਨਾਂ ਨੂੰ ਪੈਸੇ ਜਾਣਗੇ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੈਸਿਆਂ ਦੀ ਲੋੜ ਹੈ ਜੀ ਜਿੰਨੇ ਵੀ ਟਰੈਕਟਰਸ ਨੇ ਪੁਰਾਣੇ ਨੇ ਸੜਕਾਂ ਤੇ ਚੱਲਦੇ ਨੇ ਪੈਸੇ ਲਓ ਉਹਨਾਂ ਦੇ ਕਾਹਤੇ ਹਾਂ ਪਰ ਥੋੜੇ ਲੈ ਲਓ ਇੱਕ ਥੋੜੇ ਲੈ ਲਓ ਕੋਈ ਗੱਲ ਨਹੀਂ ਹਾਂਜੀ ਤੇ ਦੂਜੀ ਗੱਲ ਆਹ ਕੀ ਸੀ ਇੰਡੀਕੇਟਰਸ ਦਾ ਸੀ ਜਾਂ ਉਹਦੇ ਸ਼ੌਂਕੇ ਤੋਂ ਸ਼ੋ ਪੀਸੀ ਲੱਗਿਆ ਹੈ ਸ਼ੋ ਪੀਸੀ ਲੱਗਿਆ ਹਾਂਜੀ ਤੇ ਮੈਨੂੰ ਉਹ ਨਹੀਂ ਲੱਭਿਆ ਢੱਕਣੇ ਦਾ ਤੇਲ ਪਾਉਣ ਨੂੰ ਤੇਲ ਪਾਉਣ ਨੂੰ ਇਹ 'ਚ ਤੇਲ ਪੈਂਦਾ ਹੀ ਨਹੀਂ ਆਪਣਾ ਡੀਜ਼ਲ ਕਿੱਥੋਂ ਦੀ ਪਾਉਂਦੇ ਇਹ 'ਚ ਨਾ ਡੀਜ਼ਲ ਤਾਂ ਨਹੀਂ ਪੈਂਦਾ ਪੈਟਰੋਲ ਪੈਟਰੋਲ ਕਿੱਥੋਂ ਦੀ ਪੈਂਦਾ ਫਿਰ ਲੇਕਿਨ ਇਹਦੇ 'ਚ ਇਹ ਗੱਲ ਆ ਹਾਂਜੀ ਅੱਜ ਕੱਲ੍ਹ ਜਿਹੜੀ ਟੈਕਨੋਲੋਜੀ ਆ ਗਈ ਉਹ 70 ਸਾਲ ਪਹਿਲਾਂ ਜਾਓ ਕਿ ਅੱਜ ਕੱਲ੍ਹ ਬਿਜਲੀ ਤੇ ਕਾਰਾਂ ਆ ਗਈਆਂ ਜੀ ਉਹ ਕਿਉਂ ਆ ਗਈਆਂ ਜੀ ਘੱਟ ਕਰਕੇ ਨਹੀਂ ਨਹੀਂ ਹਾਂਜੀ ਕਿਉਂਕਿ ਇਹ ਸਾਰੀ ਜੋ ਵੀ ਟੈਕਨੋਲੋਜੀ ਅੱਜ ਆ ਰਹੀ ਹੈ ਨਾ ਇਹ ਪਿੱਛੋਂ ਹੀ ਲੱਭ ਕੇ ਲਿਆਉਂਦੇ ਨੇ ਸੋ ਇਹ ਗੱਡੀ ਪੈਟਰੋਲ ਤੋਂ ਬਿਨਾਂ ਹੀ ਆ ਤੇਲ ਤੋਂ ਬਿਨਾਂ ਪੱਕੀ ਗੱਲ ਆ ਬਾਕੀ ਤੁਸੀਂ ਦੇਖ ਲਓ ਕਿਤੇ ਮੈਨੂੰ ਦਿਖਾ ਦਿਓ ਟੱਕਰ ਹੈ ਮੈਨੂੰ ਪੁਆਇੰਟ ਨਹੀਂ ਲੱਭਿਆ ਜਿਆਦਾ ਦੇ ਵਿੱਚ ਡਿੱਗੀ ਦੇ ਹੋਊਗਾ ਇਹ ਹੋ ਸਕਦਾ ਇਹ ਹੋ ਸਕਦਾ ਮਾੜਾ ਦੇਖੀਏ ਖੋਲ ਕੇ ਮੈਂ ਕਿਹਾ ਵੀ ਇਹ ਤਾਂ ਚਰਚ ਵਾਲੀ ਗੱਲ ਹੀ ਹੋ ਗਈ ਆ ਆਹ ਸੀ ਇਧਰਲੇ ਪਾਸੇ ਮੈਂ ਕਹਿੰਦਾ ਵੀ 15-20 ਲੀਟਰ ਪੈਂਦਾ ਹੋਊ ਇਹਦੇ 'ਚ 12 ਲੀਟਰ ਪੈਂਦਾ ਜੀ 12 ਲੀਟਰ ਪੈ ਜਾਂਦਾ ਹਾਂ ਬਸ ਆ ਨਿੱਕੀ ਜਿਹੀ ਟੈਂਕੀ ਦਿੱਤੀ ਆ ਨਿੱਕੀ ਜਿਹੀ ਟੈਂਕੀ ਹਾਂਜੀ ਬਹੁਤ ਸੋਹਣੀ ਚੀਜ਼ ਹੈ ਤੇ ਇੱਕ ਨਾਲ ਟੀਚੀ ਧਰ ਲਓ ਤੇ ਉਹਦਾ ਉਤਰੇ ਹਾਂਜੀ ਇਹਦਾ ਆਪਣੇ ਬੂਟ ਦੇਖ ਲਓ ਕਾਫੀ ਵੱਡਾ ਜੀ ਇਹਦੇ 'ਚ 2-4 ਟੇਚੀ ਰੱਖ ਕੇ ਤੁਸੀਂ ਸਹੁਰੇ ਆਰਾਮ ਨਾਲ ਜਾ ਸਕਦੇ ਹੋ ਸਹੀ ਹੈ ਤੇ ਇਹਦੇ ਨਾਲ ਹੀ ਲੋਕ ਰਾਜੇ ਮਹਾਰਾਜੇ ਪਟਿਆਲੇ ਵਾਲੇ ਕੀ ਜੀਂਦ ਵਾਲੇ ਹਾਂਜੀ ਹਾਂਜੀ ਇਹਦੇ ਨਾਲ ਹੀ ਘੁੰਮਦੇ ਰਹੇ ਇਹਨਾਂ ਚੀਜ਼ਾਂ ਨਿੱਕੀਆਂ ਨਿੱਕੀਆਂ ਨਾਲ ਇਹ ਬਹੁਤ ਸਰਦਾਰੀ ਚੀਜ਼ ਸੀ ਉਹਨਾਂ ਵੇਲਿਆਂ ਦੀ ਇਹ ਹਾਂਜੀ ਬਹੁਤ ਚੰਗਾ ਲੱਗਾ ਸੋ ਇੱਕ ਤੁਹਾਡੇ ਕੋਲ ਮੋਟਰਸਾਈਕਲ ਖੜੇ ਆ ਜੀ ਉੱਧਰ ਵੀ ਮਾੜੀ ਜੀ ਮਾਰੀਏ ਚਾਹਤੀ ਹਾਂਜੀ ਬਿਲਕੁਲ ਜੀ ਆਪਾਂ ਉੱਧਰ ਵੀ ਮਾਰਦਾ ਛਕੋ ਗੱਲ ਇਉਂ ਆ ਵੀ ਖਜ਼ਾਨਾ ਭਰਪੂਰ ਆ ਇਹਨਾਂ ਕੋਲੇ ਆਹ ਬਹੁਤ ਸੋਹਣਾ ਹੁੰਦਾ ਜਿਹੜਾ ਹਾਂ ਲੋਕ ਕਰਨ ਵਾਲਾ ਅਤੇ ਇੱਧਰਲੇ ਪਾਸੇ ਆਹ ਰਾਜਦੂਤ ਖੜਾ ਇਹ ਹਾਂਜੀ ਇਹ 1970 ਮਾਡਲ ਹੈ ਜੀ ਇਹ 1970 ਮਾਡਲ ਆ ਇਹਨਾਂ ਨੂੰ ਮੇਰੇ ਖਿਆਲ 'ਚ ਦੁੱਧ ਢੋਣ ਵਾਲਿਆਂ ਕੋਲੇ ਹੁੰਦੇ ਸੀ ਕਰਕੇ ਹੈ ਨਾ ਜਾਂ ਪੁਲਿਸ ਵਾਲਿਆਂ ਕੋਲੇ ਜ਼ਿਆਦਾ ਜ਼ਿਆਦਾ ਹਾਂਜੀ ਦੋਜੀ ਬਾਈਕ ਵੀ ਕਹਿੰਦੇ ਹੁੰਦੇ ਸੀ ਨਾ ਹਾਂਜੀ ਦੋਜੀ ਬਾਈਕ ਹਾਂਜੀ ਲੈ ਇਹ 70 ਮਾਡਲ ਆ ਰਾਜਦੂਤ ਹਾਂਜੀ ਇਹ 1970 ਇਹ ਮੈਂ ਕਹਿੰਦਾ ਮਿੱਟੀ ਦੇ ਤੇਲ ਤੇ ਵੀ ਚੱਲਦਾ ਰਿਹਾ ਕਿ ਨਹੀਂ ਇਹ ਮੈਕਸ ਜਾ ਕਰਕੇ ਕਈ ਪਾ ਲੈਂਦੇ ਸੀ ਨਹੀਂ ਹੁਣ ਚੱਲਦਾ ਜੀ ਇੱਕ ਪੱਲੇ ਚੱਲਦਾ ਉਹ ਕਈ ਨਾ ਤੇਲ ਬਚਾਉਣ ਦੇ ਮਾਰੇ ਉਹ ਮਿੱਟੀ ਦਾ ਤੇਲ ਮੈਕਸ ਕਰਕੇ ਵੀ ਹਾਂਜੀ ਹਾਂਜੀ ਤੇ ਉਹ ਚਲਾ ਲੈਂਦੇ ਸੀ ਕਿਉਂਕਿ ਖਰਚਾ ਬਹੁਤ ਜਾਇਜ਼ ਸੀ ਇਹਦਾ ਬੜਾ
ਮਸ਼ਹੂਰ ਸੀ, ਪਾਪੂਲਰ ਸੀ। ਇਹ ਥਾਣੇਦਾਰਾਂ ਕੋਲੇ ਹੁੰਦਾ, ਪੁਰਾਣੀਆਂ ਫਿਲਮਾਂ 'ਚ ਦੇਖੋਗੇ ਅਮਿਤਾਭ ਬੱਚਨ ਹੁਣਾਂ ਕੋਲੇ। ਔਰ ਇਹਦੀ ਟੈਂਕੀ ਉਹ ਹੁੰਦੀ ਸੀ, ਚੌਰਸ ਹੁੰਦੀ ਸੀ ਜੀ। ਬਿਲਕੁਲ, ਇਹ ਸਟਾਰਟ ਆ ਸਾਰੇ ਸਾਰੇ ਸਟਾਰਟ ਨੇ। ਹਾਂਜੀ ਜੀ। ਅਤੇ ਇੱਕ ਆਹ ਜੈਸਦੀ, ਹਾਂਜੀ ਇਹ ਜੈਦੀ ਖੜਾ ਜੀ, ਇਹ ਬਹੁਤ ਸੋਹਣਾ ਚੀਜ਼ ਆ, ਹੈ ਨਾ। ਇਹਨਾਂ ਦਾ ਦੂਜਾ ਉਹ ਵੀ ਲੱਗਦੇ ਆ ਆਪਣਾ ਜਿਹੜਾ ਰੈਲੀ ਵਗੈਰਾ ਵੀ ਕਰਦੇ ਆ ਇਹ। ਹਾਂਜੀ ਹਾਂਜੀ ਕਰਦੇ ਆ, ਆਪਣੇ ਇੱਥੇ ਚੰਡੀਗੜ੍ਹ ਦੇ ਨੇੜੇ ਤੇੜੇ ਦੇ ਇਕੱਠੇ ਹੋ ਕੇ ਨਾ ਰਾਈਡਰਸ, ਬਾਈਕ ਰਾਈਡਰਸ ਸਾਰੇ ਗਰੁੱਪ ਬਣੇ ਆ ਇਹਨਾਂ ਦੇ, ਗੁਰਸ਼ਰਨ ਸ਼ਰਨੇ ਬਾਈ ਹੋਣਾ ਦੇ, ਉਹ ਕਾਫੀ ਕਰਦੇ ਨੇ। ਇਹ ਵੀ ਬਹੁਤ ਸੋਹਣੀ ਚੀਜ਼ ਆ। ਅਤੇ ਆਹ ਇਹ ਆਪਣੇ ਖੜਾ ਜੀ ਵੈਸਪਾ ਆ ਗਿਆ, ਵੈਸਪਾ ਆ ਗਿਆ, ਰੰਗ ਬਹੁਤ ਸੋਹਣਾ ਕਰਾਇਆ। ਹਾਂਜੀ ਇਹ ਪਟਿਆਲੇ ਤੋਂ ਕਰਾਇਆ ਜੀ, ਪਟਿਆਲੇ ਤੋਂ ਕਰਾਇਆ, ਰੰਗ ਬਹੁਤ ਸੋਹਣਾ ਹੋਇਆ ਵੀ, ਜਿਹਨੇ ਵੀ ਕੀਤਾ ਵਧੀਆ ਕੀਤਾ। ਪਟਿਆਲੇ ਤੋਂ ਸਾਰਾ ਹੀ ਉਹਨਾਂ ਨੇ ਖੋਲ੍ਹ ਕੇ ਮਕੈਨੀਕਲੀ ਜੀ, ਔਰ ਕਲਰ ਬਹੁਤ ਹੀ ਪਿਆਰ ਨਾਲ ਬਣਾਇਆ, ਬਹੁਤ ਸੋਹਣਾ ਔਰ ਬਹੁਤ ਹੀ ਅੱਛਾ ਚੱਲਦਾ ਚੱਲਦਾ। ਅਤੇ ਇੱਕ ਸਾਈਕਲ ਤੁਸੀਂ ਸਪੈਸ਼ਲ ਕਢਾਇਆ ਸੀ, ਇਹ 'ਚ ਕੀ ਸੀ? ਇਹ ਸਾਈਕਲ ਸਾਡੇ ਡੈਡੀ ਦਾ। ਅੱਛਾ, ਫਾਦਰ ਸਾਹਿਬ ਦਾ, ਤੁਹਾਡੇ ਫਾਦਰ ਸਾਹਿਬ ਦਾ, ਉਹ ਪਾਸ ਅਵੇ ਹੋ ਗਏ ਜੀ। ਇਹ ਕਿਹੜੇ ਸਾਲ ਦਾ? 2016 ਦੇ ਵਿੱਚ ਜੀ। ਇਹ ਸਾਈਕਲ ਮੇਰਾ ਖਿਆਲ ਕਿਹੜੇ ਸਾਲ ਦਾ ਪਤਾ ਨਹੀਂ। ਅੱਛਾ, ਇਹਨੂੰ ਅਸੀਂ ਬਸ ਹੁਣ ਮੈਂ ਥੋੜ੍ਹਾ ਜਿਹਾ ਜਗਾਲ ਲੱਗ ਗਿਆ, ਸਪੈਸ਼ਲ ਕਲਰ ਕਰਾ ਕੇ ਜੀ, ਇਹ ਉਹਨਾਂ ਦੀ ਯਾਦ ਕਰਿਆ। ਹਾਂ ਬਿਲਕੁਲ, ਉਹਨਾਂ ਦੇ ਬਾਕੀ ਮੈਂ ਵੀ ਜਿਹੜਾ ਦੇ ਲੈਣਾ ਫਿਟਨੈਸ ਲਈ, ਮੈਨੂੰ ਵੀ ਸ਼ੌਂਕ ਹੈ ਜੀ। ਅੱਡ ਬਿਨਾਂ ਡੰਡੇ ਤੋਂ ਇਹ ਲੇਡੀਜ਼ ਸਾਈਕਲ ਕਹਿੰਦੇ ਸੀ ਲੇਡੀਜ਼। ਹਾਂਜੀ, ਕਿਉਂਕਿ ਇਹ ਕੀ ਹੈ, ਇਹ ਮੇਰਾ ਖਿਆਲ ਹੈ, ਮੇਰੀ ਸੋਚ ਇਹੀ ਹੈ, ਕਿਉਂਕਿ ਉਹ 85-86 ਸਾਲ ਦੇ ਹੋ ਕੇ ਮਰੇ ਨੇ ਜੀ, ਕਿਉਂਕਿ 60 ਕੁ ਸਾਲ ਤੋਂ ਬਾਅਦ ਆਪਾਂ ਨੂੰ ਲੱਤ ਘੁਮਾਉਣੀ ਔਖੀ ਹੋ ਜਾਂਦੀ ਹੈ ਜੀ। ਸੋ ਇਹ ਸਿਆਣ ਪਿਆ ਇਹਦੇ ਨਾਲ ਵੀ, ਅੱਜ ਕੱਲ੍ਹ ਕਾਫੀ ਤੁਸੀਂ ਦੇਖੋਗੇ ਬੰਦੇ ਲੇਡੀ ਸਾਈਕਲ ਚਲਾਉਂਦੇ ਆ। ਹਾਂ ਬਈ, ਉਤਰਨਾ ਸੌਖਾ, ਉਤਰਨਾ ਸੌਖਾ। ਹਾਂਜੀ, ਪਹਿਲਾਂ ਬੁਰਾ ਮੰਨਿਆ ਜਾਂਦਾ ਸੀ। ਹਾਂ ਜੀ, ਪਹਿਲਾਂ ਲੇਡੀ ਸਾਈਕਲ ਚਲਾਉਂਦੇ ਜੀ ਜੀ, ਸਹੀ ਹੈ ਤੁਹਾਡੀ ਗੱਲ। ਪਹਿਲਾਂ ਪਿੰਕ ਟੀ-ਸ਼ਰਟ ਪਾਉਣੀ, ਸ਼ਰਟ ਪਾਉਣੀ, ਉਹ ਵੀ ਇੱਕ ਮੰਨਿਆ ਜਾਂਦਾ ਸਪੈਸ਼ਲ। ਅੱਜ ਕੱਲ ਪਹਿਲਾਂ ਮੰਨਿਆ ਜਾਂਦਾ ਸੀ ਕਿ ਪਿੰਕ ਲੇਡੀਜ਼ ਕਲਰ ਲੇ, ਹੈ ਨਾ, ਉਹ ਵੀ ਬਸ ਆਪਦੇ ਕੋਲ। ਅੱਜ ਕੱਲ ਪਿੰਕ ਬੰਦਿਆਂ ਲਈ ਵੀ ਆ ਗਿਆ, ਸਭ ਕੁਝ ਕਰ ਸਕਦੇ ਆ, ਐਡੀ ਇਸ਼ੂ ਨਹੀਂ ਗੱਲ। ਹਾਂਜੀ, ਯੂਨੀਵਰਸਲ ਹੋ ਗਿਆ ਜੀ, ਯੂਨੀਵਰਸਲ ਹੋ ਗਿਆ। ਹਾਂਜੀ ਹਾਂ, ਬਿਲਕੁਲ। ਅਤੇ ਬਹੁਤ ਚੰਗਾ ਲੱਗਿਆ ਸਰ ਜੀ ਗੱਲਬਾਤ ਕਰਕੇ ਤੁਹਾਡੇ ਨਾਲ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਔਰ ਤੁਹਾਡੇ ਸਰੋਤਿਆਂ ਦਾ ਬਹੁਤ ਧੰਨਵਾਦ ਔਰ ਸ਼ੁਕਰੀਆ ਜੀ, ਔਰ ਮੈਂ ਆਸ ਕਰਦਾ ਕਿ ਸਾਰਿਆਂ ਨੂੰ ਬੜੇ ਅੱਛਾ ਲੱਗੇਗਾ ਜੀ। ਅਤੇ ਦੂਜੀ ਗੱਲ ਫਿਰ ਵੀ ਆ, ਇਸ ਤੋਂ ਬਾਅਦ ਤੁਹਾਨੂੰ ਸ਼ੌਂਕ ਹੋਗਾ ਕਿਲਿਆਂ ਕੁਲਿਆਂ ਦਾ, ਉਹ ਵੀ ਤੁਸੀਂ ਘੁੰਮਣ ਘੁੰਮਣ ਦੇਖ ਕੇ ਆਓ ਜੀ। ਸੁਣੋ, ਹਾਂਜੀ ਉਹ ਬਿਲਕੁਲ ਜਾਵਾਂਗੇ ਜੀ, ਤੋ ਉਹਦੀ ਜਿਹੜੀ ਇਨਫੋਰਮੇਸ਼ਨ ਉਹ ਤੋਂ ਲੈ ਲਾਂਗੇ ਕਿ ਕਿੱਥੇ ਨੇ ਪੰਜਾਬ ਦੇ ਵਿੱਚ ਜੀ ਜੀ, ਔਰ ਬੱਚਿਆਂ ਨੂੰ ਵੀ ਦਿਖਾਵਾਂਗੇ ਜੀ, ਔਰ ਬਾਕੀ NRI ਭਰਾਵਾਂ ਨੂੰ ਵੀ ਅਸੀਂ ਦੱਸਾਂਗੇ ਕਿ ਪੰਜਾਬ ਦੇ ਵਿੱਚ ਇਕੱਲੇ ਗੁਰਦੁਆਰੇ ਜਾਂ ਜ਼ਮੀਨਾਂ ਹੀ ਨਹੀਂ, ਕਿਲੇ ਵੀ ਹਨ, ਬਹੁਤ ਕੁਛ ਹੈਗਾ, ਹੈਰੀਟੇਜ ਬਹੁਤ ਪਈ ਹੈ। ਹਾਂਜੀ, ਬਹੁਤ ਹੈਰੀਟੇਜ, ਹੈਰੀਟੇਜ ਸਾਨੂੰ ਸਾਂਭਣ ਦੀ ਜ਼ਰੂਰਤ ਹੈ, ਔਰ ਸਾਡੀਆਂ ਸਰਕਾਰਾਂ ਨੂੰ ਇਹਦੇ 'ਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਜੀ, ਕਿਉਂਕਿ ਉਹ ਸਾਡੀ ਵਿਰਾਸਤ ਹੈ ਜੀ। ਸਰ ਧੰਨਵਾਦ ਜੀ, ਬਹੁਤ ਚੰਗਾ ਲੱਗਾ, ਮਿਹਰਬਾਨੀ, ਧੰਨਵਾਦ। ਅਤੇ ਦਰਸ਼ਕੋ, ਮਿਲਦੇ ਹਾਂ ਕੋਈ ਨਵਾਂ ਵਿਸ਼ਾ ਲੈ ਕੇ, ਮਿਹਰਬਾਨੀ, ਧੰਨਵਾਦ।